ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਨੇ ਅੱਜ ਹਲਕਾ ਗਿੱਦੜਵਾਹਾ ਦੇ ਪਿੰਡ ਹੁਸਨਰ ਵਿਖੇ 66 ਕੇਵੀ ਗ੍ਰਿਡ ਸਬਸਟੇਸ਼ਨ ਦਾ ਉਦਘਾਟਨ ਕੀਤਾ। ਗਿੱਦੜਵਾਹਾ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਨੇ ਅੱਜ ਹਲਕਾ ਗਿੱਦੜਵਾਹਾ ਦੇ ਪਿੰਡ ਹੁਸਨਰ ਵਿਖੇ 66 ਕੇਵੀ ਗ੍ਰਿਡ ਸਬਸਟੇਸ਼ਨ ਦਾ ਉਦਘਾਟਨ ਕੀਤਾ। ਇਸ ਮੌਕੇ 'ਤੇ ਉਹਨਾਂ ਜਿੱਥੇ ਆਉਣ ਵਾਲੇ 2 ਸਾਲਾਂ ਵਿੱਚ 12,000 ਨੌਜਵਾਨਾਂ ਨੂੰ ਵਿਭਾਗ ਵਿੱਚ ਭਰਤੀ ਕਰਨ ਦੀ ਗੱਲ ਕਹੀ, ਉੱਥੇ ਹੀ ਉਹਨਾਂ ਨੇ ਦੱਸਿਆ ਹੈ ਕਿ ਪਿਛਲੇ 2 ਸਾਲਾਂ ਦੌਰਾਨ 800 ਵਿਅਕਤੀਆਂ ਨੂੰ ਵਿਭਾਗ ਵਿੱਚ ਤਰਜ ਦੇ ਆਧਾਰ 'ਤੇ ਨੌਕਰੀਆਂ ਦਿੱਤੀਆਂ ਗਈਆਂ ਹਨ। ਉਹਨਾਂ ਦੱਸਿਆ ਹੈ ਕਿ ਪੰਜਾਬ ਵਿੱਚ ਬਿਜਲੀ ਵਿਵਸਥਾ ਨੂੰ ਸੁਧਾਰਨ ਦੇ ਲਈ ਬਿਜਲੀ ਦੀਆਂ ਤਾਰਾਂ ਅਤੇ ਟਰਾਂਸਫਾਰਮਰਾਂ ਨੂੰ ਬਦਲਿਆ ਜਾ ਰਿਹਾ ਹੈ ਅਤੇ ਝੋਨੇ ਦੇ ਸੀਜ਼ਨ ਤੋਂ ਪਹਿਲਾਂ ਕੰਮ ਮੁਕੰਮਲ ਕਰ ਲਿਆ ਜਾਵੇਗਾ। ਉਹਨਾਂ ਦੱਸਿਆ ਹੈ ਕਿ ਝੋਨੇ ਦੇ ਸੀਜ਼ਨ ਲਈ 14,000 ਮੈਗਾਵਾਟ ਬਿਜਲੀ ਦੀ ਵਿਵਸਥਾ ਕੀਤੀ ਗਈ ਹੈ। ਇਸ ਮੌਕੇ 'ਤੇ ਪਿੰਡ ਵਾਸੀਆਂ ਨੇ ਬਿਜਲੀ ਦੇ ਵੱਡੇ ਵੱਡੇ ਕੱਟ ਲੱਗਣ ਕਾਰਨ ਆਉਂਦੀਆਂ ਪਰੇਸ਼ਾਨੀਆਂ ਬਾਰੇ ਵੀ ਮੰਤਰੀ ਸਾਹਿਬ ਨੂੰ ਜਾਣੂ ਕਰਵਾਇਆ ਤਾਂ ਉਹਨਾਂ ਪਿੰਡ ਵਾਸੀਆਂ ਦੀ ਮੁਸ਼ਕਲ ਨੂੰ ਜਲਦ ਹੱਲ ਕਰਨ ਦੇ ਹੁਕਮ ਦਿੱਤੇ। ਆਪਣੇ ਸੰਬੋਧਨ ਵਿੱਚ ਊਰਜਾ ਮੰਤਰੀ ਸਰਦਾਰ ਕਾਂਗੜ ਨੇ ਸੂਬੇ ਵਿੱਚ ਮਹਿੰਗੀ ਬਿਜਲੀ ਦੇ ਮੁੱਦੇ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਹੈ ਕਿ ਪੰਜਾਬ ਵਿੱਚ ਬਿਜਲੀ ਦੂਜੇ ਸੂਬਿਆਂ ਨਾਲੋਂ ਸਸਤੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਜਾਣ ਬੁੱਝ ਕੇ ਮੁੱਦਾ ਬਣਾ ਰਹੇ ਹਨ। ਇਸ ਤੋਂ ਪਹਿਲਾਂ ਹਲਕਾ ਵਿਧਾਇਕ ਰਾਜਾ ਵੜਿੰਗ ਨੇ ਹਲਕੇ ਦੇ ਪਿੰਡਾਂ ਨੂੰ ਮਲੋਟ ਸਬ ਡਿਵੀਜ਼ਨ ਨਾਲੋਂ ਕੱਟ ਕੇ ਗਿੱਦੜਵਾਹਾ ਸਬ ਡਿਵੀਜ਼ਨ ਨਾਲ ਜੋੜਨ ਦੀ ਅਪੀਲ ਕੀਤੀ ਮੰਤਰੀ ਸਾਹਿਬ ਵੱਲੋਂ, ਜਿਸ ਨੂੰ ਤੁਰੰਤ ਹੱਲ ਕਰਨ ਦੇ ਹੁਕਮ ਜਾਰੀ ਕੀਤੇ ਗਏ। ਸਰਦਾਰ ਕਾਂਗੜ ਨੇ ਆਪਣੇ ਅਖਤਿਆਰੀ ਕੋਟੇ ਵਿੱਚ ਪਿੰਡ ਹੁਸਨਰ ਦੇ ਖੇਡ ਸਟੇਡੀਅਮ ਦੇ ਲਈ 10 ਲੱਖ ਰੁਪਏ ਦੇਣ ਦਾ ਵੀ ਐਲਾਨ ਕੀਤਾ। ਅਖੀਰ ਵਿੱਚ ਜ਼ਿਲ੍ਹਾ ਪ੍ਰਧਾਨ ਹਰਚਰਨ ਸਿੰਘ ਬਰਾੜ ਨੇ ਮੰਤਰੀ ਸਾਹਿਬ ਦਾ ਧੰਨਵਾਦ ਕੀਤਾ। ਗ੍ਰਿਡ ਦਾ ਉਦਘਾਟਨ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹੈ। ਪਿਛਲੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀ, ਅੱਜ ਉਸ ਮੰਗ ਨੂੰ ਪੂਰਾ ਕਰਨ ਵਾਸਤੇ ਅੱਜ ਸਾਡੇ ਹਲਕਾ MLA ਰਾਜਾ ਬਣੀ ਜੀ ਦਾ ਹੁਕਮ ਮੁਤਾਬਕ ਇਹਨਾਂ ਦੀ ਮੰਗ ਨੂੰ ਪੂਰਾ ਕੀਤਾ। ਅੱਜ ਅਸੀਂ ਸਾਰੇ ਅਫਸਰ ਸਾਹਿਬਾਨ, ਚੇਅਰਮੈਨ ਸਾਹਿਬ, ਡਾਕਟਰ ਸਾਹਿਬ ਸਾਰੇ ਆਏ ਹੈ। ਅੱਜ ਇਸ ਅਸੀਂ ਗ੍ਰਿਡ ਦਾ ਉਦਘਾਟਨ ਕੀਤਾ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਾਅਦਾ ਕਰਦੇ ਹਾਂ ਫਾਰਮਰਾਂ ਨੂੰ 8 ਘੰਟੇ ਨਿਰਵਿਘਨ ਬਿਜਲੀ ਦੇਵਾਂਗੇ ਔਰ ਡੋਮੈਸਟਿਕ ਦੇ ਵਿੱਚ ਕਿਸੇ ਕਿਸਮ ਦਾ ਕੱਟ ਨਹੀਂ ਲੱਗੂਗਾ। ਪਿਛਲੇ ਸਾਲ ਸਾਨੂੰ 13,000 ਮੈਗਾਵਾਟ ਅਸੀਂ ਪ੍ਰਬੰਧ ਕੀਤਾ ਸੀ, ਪੌਣੇ 13,000 ਮੈਗਾਵਾਟ ਸਾਡੀ ਲੋੜ 'ਤੇ ਚੱਲਿਆ। ਐਤਕੀ ਅਸੀਂ 14,000 ਮੈਗਾਵਾਟ ਅਸੀਂ ਪ੍ਰਬੰਧ ਕਰ ਚੁੱਕੇ ਹਾਂ ਔਰ ਆਉਣ ਵਾਲੇ ਸਮੇਂ 'ਚ ਅਸੀਂ ਪੈੜੀ ਦੇ ਵਿੱਚ ਨਿਰਵਿਘਨ ਜ਼ਿਮੀਂਦਾਰਾਂ ਨੂੰ 8 ਘੰਟੇ ਦੀ ਸਪਲਾਈ ਦੇਣੀ। ਵੇਖੋ, ਮੈਂ ਬੋਲ ਕੇ ਹਟਿਆ, ਆਮ ਪਾਰਟੀ ਇੱਕ ਡਰਾਮਾ ਤੌਰ 'ਤੇ ਕਰ ਰਹੇ ਨੇ ਔਰ ਮੈਂ ਇਹ ਗੱਲ ਫਲੋਰ 'ਤੇ ਵੀ ਅੰਦਰ ਅਸੈਂਬਲੀ 'ਚ ਕੁਐਸਚਨ ਵੀ ਹੋਇਆ ਸੀ, ਉੱਥੇ ਉਹਨਾਂ ਨੂੰ ਗੱਲ ਨਹੀਂ ਆਈ। ਇਹੀ ਉਹਨਾਂ ਨੇ ਕੁਐਸਚਨ ਤਾਂ ਕਰ ਬੈਠੇ ਵੀ ਬਿਜਲੀ ਦਿੱਲੀ 'ਚ ਸਸਤੀ ਹੈ, ਪੰਜਾਬ 'ਚ ਮਹਿੰਗੀ ਹੈ। ਅਸੀਂ ਤੱਥ ਲੈ ਕੇ ਗਏ ਜਿਹੜੇ ਸਰਕਾਰੀ ਡੇਟੇ ਨੇ ਸਾਡੇ ਕੋਲ, ਜਿਹਦੇ ਵਿੱਚ ਬਿਲਕੁਲ ਉਹਨਾਂ ਨੂੰ ਝੂਠ ਦਾ ਪਲੰਦਾ ਕਰਾਰ ਦਿੱਤਾ ਗਿਆ, ਕੋਈ ਉਹਨਾਂ ਨੂੰ ਜਵਾਬ ਨਹੀਂ ਆਇਆ, ਅਖੀਰ ਉਹਨਾਂ ਨੂੰ ਬਾਹਰ ਭੱਜਣਾ ਪਿਆ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹਨਾਂ ਦੇ ਜੇ ਜਿਹੜੇ ਗੱਪ ਨੇ, ਝੂਠ ਮਾਰ ਮਾਰ ਕੇ ਇਹ ਜਿਹੜੀ ਆਪਣੀ ਹਮਦਰਦੀ ਲੈਣੀ ਚਾਹੁੰਦੇ ਨੇ, ਗਰੀਬ ਵਰਗ ਨੂੰ ਨਾਲ ਲਿਆਉਣਾ ਚਾਹੁੰਦੇ ਨੇ, ਇਹਨਾਂ ਗੱਲਾਂ 'ਚ ਨਾ ਆਉਣ। ਅੱਜ ਸਾਡੇ ਪੰਜਾਬ ਦੇ 18 ਲੱਖ ਪਰਿਵਾਰ ਆ ਜਿਹੜੇ ਬਿਜਲੀ ਸਬਸਿਡੀ ਅਸੀਂ ਦੇ ਰਹੇ ਹਾਂ, ਜਿਹਨਾਂ ਨੂੰ ਮੁਫਤ ਬਿਜਲੀ ਦੇ ਰਹੇ ਹਾਂ, ਔਰ ਕਿਸਾਨਾਂ ਨੂੰ ਅਸੀਂ 6400 ਅਸੀਂ ਉਹਨਾਂ ਨੂੰ ਬਿਜਲੀ ਦੇ ਰਹੇ ਹਾਂ। ਇਸ ਕਰਕੇ ਪੰਜਾਬ ਐਸਾ ਸੂਬਾ ਹੈ ਜਿਹੜਾ ਹਰ ਤੀਜੇ ਘਰ ਨੂੰ ਮੁਫਤ ਬਿਜਲੀ ਹੈ, ਕੋਈ ਐਸੀ ਸਟੇਟ ਨਹੀਂ ਜਿਹਦੇ ਵਿੱਚ ਇਹੋ ਜਿਹੀ ਕੋਈ ਸਹੂਲਤ ਹੋਵੇ। ਸਿਰਫ ਉਹ ਆਪ ਵਾਲੇ ਝੂਠ ਦਾ ਇੱਕ ਪਲੰਦਾ ਲੈ ਕੇ ਤੁਰੇ ਫਿਰਦੇ ਨੇ, ਬੇਬੁਨਿਆਦ ਨੇ। ਬਹੁਤ ਚੰਗੀ ਗੱਲ ਹੈ, ਸਾਡੇ ਲੋਕਾਂ ਨੂੰ ਬਿਜਲੀ ਵੱਧ ਪਾਵਰ ਮਿਲੂਗੀ ਅਤੇ ਸਾਡੇ ਇਲਾਕੇ 'ਚ ਖੁਸ਼ਹਾਲੀ ਆਊਗੀ। ਬਿਜਲੀ ਵੱਧ ਮਿਲੀ ਤਾਂ ਘਰਾਂ ਨੂੰ ਬਿਜਲੀ ਮਿਲੇਗੀ, ਖੇਤਾਂ 'ਚ ਜਾਏਗੀ, ਖੁਸ਼ਹਾਲੀ ਆਏਗੀ। ਮੈਂ ਤਾਂ ਬੜਾ ਖੁਸ਼ ਹੈ, ਕਾਂਗੜ ਸਾਹਿਬ ਇੱਥੇ ਆਏ ਆ ਗਿੱਦੜਵਾਹ ਦੀ ਧਰਤੀ 'ਤੇ ਅਤੇ ਉਹਨਾਂ ਨੇ ਗ੍ਰਿਡ ਦਾ ਉਦਘਾਟਨ ਕੀਤਾ, ਇਹ ਤੋਂ ਵਧੀਆ ਕੰਮ ਹੋਰ ਹੋ ਹੀ ਨਹੀਂ ਸਕਦਾ। ਨਾਲੇ ਉਹ ਆਪਣੇ ਗ੍ਰਾਂਟ 'ਚੋਂ 10 ਲੱਖ ਰੁਪਈਆ ਦੇ ਗਏ ਸਾਡੇ ਨਗਰ।